मैं ना आपका जो कैरियर से सैकल तो शुरू किया। अच्छा, मेरे को सिर्फ सैकल से ना, कोई मोटरसाइकिल ना, गड्डी ना, कुछ नहीं। ईवन यार साडे कमरे भी नहीं पूरे सी। अच्छा, वे घर दे सारे परिवार कोले एक कमरा ही हो। हाँ जी, ठीक है। तो अज परमात्मा की यहो जी रहमत हुई है। ਚੰਗਾ ਨਹੀਂ ਲੱਗਦਾ ਸੀ ਉਹਨਾਂ ਨੂੰ ਇਹ ਕੰਮ। ਉਹ ਕਹਿੰਦੇ ਸੀ ਵੀ ਇਹ ਕਿਹੜਾ ਕੰਮ ਹੈ। ਜਦ ਮੱਝ ਹੋਵੇ ਤਾਂ ਉਹਦਾ ਦੁੱਧ ਸਾਰਾ ਪਿੰਡ ਪੀਂਦਾ, ਸਾਰਾ ਲੈ ਲੈਂਦੇ ਆ, ਜਾਂ ਕੋਈ ਹੋਰ ਕੋਈ ਕੰਮ ਆ, ਸਬਜ਼ੀ ਆ ਜਾਂ ਕੋਈ ਹੋਰ। ਤੋਂ ਮੈਂ 9 ਬਕਸੇ ਬਣਾ ਲਏ। ਅੱਛਾ, 9 ਤੋਂ ਹੌਲੀ ਹੌਲੀ 18 ਬਣ ਗਏ। ਪੰਜਾਬੀ ਦੀ ਕਹਾਵਤ ਹੈ, ਬਹੁਤੀ ਵਾਹੀ ਤੇ ਥੋੜੀਆਂ ਭੇਡਾਂ, ਘੱਟ ਕਮਾਈ ਤੇ ਲੋਕਾਂ ਦੀਆਂ ਝੇਡਾਂ। ਠੀਕ ਹੈ ਨਾ। ਉਹ ਫਿਰ ਜਿਵੇਂ ਜਿਵੇਂ ਮੰਨ ਲਓ ਆਪਾਂ ਖਿਲਾਰ ਵਧਾ। ਯੰਗ ਫਾਰਮਰ ਚੈਨਲ ਨੂੰ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਆਪਣੇ ਚੈਨਲ ਤੇ ਤੁਸੀਂ ਵੀਡੀਓ ਦੇਖਦੇ ਰਹਿੰਦੇ ਆ ਕਿ ਕਿਸ ਤਰ੍ਹਾਂ ਆਪਾਂ ਉਦਮੀ ਕਿਸਾਨਾਂ ਦੇ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਰਹਿੰਦੇ ਆ। ਜਿਹੜੇ ਕਿਸਾਨ ਖੇਤੀ ਦੇ ਨਾਲ ਨਾਲ ਹੋਰ ਸਹਾਇਕ ਧੰਦਿਆਂ ਦੇ ਵਿੱਚ ਕਾਮਯਾਬ ਹੋਏ ਨੇ ਜਾਂ ਕਾਮਯਾਬ ਹੋਣ ਦੀ ਕੋਸ਼ਿਸ਼ ਕਰ ਰਹੇ ਨੇ, ਖੁਦ ਮਾਰਕੀਟਿੰਗ ਕਰ ਰਹੇ ਨੇ, ਉਹਨਾਂ ਕਿਸਾਨਾਂ ਦੀਆਂ ਜਿਹੜੀਆਂ ਇੰਟਰਵਿਊ ਹੈਗੀਆਂ ਨੇ, ਉਹਨਾਂ ਦੀਆਂ ਸਟੋਰੀਆਂ ਆਪਣੇ ਚੈਨਲ 'ਤੇ ਤੁਸੀਂ ਪਹਿਲਾਂ ਵੀ ਬਹੁਤ ਦੇਖ ਚੁੱਕੇ ਹੋ। ਅੱਜ ਆਪਾਂ ਬੈਠੇ ਹੋਏ ਹਾਂ ਜੀ ਆਪਣੇ ਗੁਆਂਢੀ ਪਿੰਡ ਦੋਦਾ ਵਿਖੇ, ਅਤੇ ਬਾਈ ਜਗਸੀਰ ਸਿੰਘ ਦੇ ਨਾਲ ਗੱਲਬਾਤ ਕਰਾਂਗੇ। ਬਾਈ ਜਗਸੀਰ ਸਿੰਘ 2004 ਤੋਂ ਜਿਹੜਾ ਮਧੂ ਮੱਖੀ ਪਾਲਣ ਦੇ ਕਿੱਤੇ ਦੇ ਨਾਲ ਜੁੜੇ ਹੋਏ ਨੇ, ਅਤੇ ਸਾਰਾ ਸਾਲ ਇਹ ਰੋਡ 'ਤੇ ਜਿਹੜਾ ਆਪਣਾ ਇੱਕ ਆਊਟਲੈਟ ਲਾ ਕੇ ਇੱਥੇ ਸ਼ਹਿਦ ਵੀ ਸੇਲ ਕਰਦੇ ਨੇ, ਅਤੇ ਨਾਲ ਨਾਲ ਤਾਜ਼ੀਆਂ ਸਬਜ਼ੀਆਂ ਜਿਹੜੀਆਂ ਉਹ ਵੀ ਇਹ ਰੋਡ 'ਤੇ ਵੇਚਦੇ ਨੇ। ਗੱਲਬਾਤ ਕਰਾਂਗੇ ਬਾਈ ਜਗਸੀਰ ਦੇ ਨਾਲ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਸਰੋਤਿਆਂ ਨੂੰ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਜੀ। ਬਾਈ, ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਦੱਸੋ, ਆਪਣੇ ਪਰਿਵਾਰ ਬਾਰੇ, ਕਿਵੇਂ ਇਸ ਕਿੱਤੇ ਦੇ ਵਿੱਚ ਆਏ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਤੁਹਾਡੇ ਤੋਂ, ਆਪਾਂ ਇੱਥੋਂ ਦੋਦੇ ਤੋਂ ਹੀ ਬਿਲੋਂਗ ਕਰਦੇ ਹਾਂ ਜੀ, ਪਰਿਵਾਰ ਦੇ ਵਿੱਚ ਕੀ ਕੰਮ ਕਰਦੇ ਹੋ? ਮੈਂ ਬਾਈ ਜੀ ਦੋਦੇ ਪਿੰਡ ਤੋਂ ਬਿਲੋਂਗ ਕਰਦਾ। ਹਾਂਜੀ, ਪਰਿਵਾਰ ਮੇਰਾ ਦੂਜਾ, ਸਾਡੇ ਕੋਲ ਆਪਦੀ ਕੋਈ ਨਿੱਜੀ ਜ਼ਮੀਨ ਜਾਇਦਾਦ ਹੈ ਨਹੀਂ ਸੀ। ਹਾਂਜੀ, ਠੀਕ ਹੈ। ਅਤੇ ਜਦੋਂ ਕਿਸੇ ਬੰਦੇ ਕੋਲ ਕੋਈ ਨਿੱਜੀ ਜ਼ਮੀਨ ਜਾਇਦਾਦ ਨਹੀਂ ਹੁੰਦੀ, ਹਾਂਜੀ, ਤਾਂ ਜਦੋਂ ਪੜ੍ਹਦਾ, ਮੰਨ ਲਓ ਪਲੱਸ ਟੂ ਤੱਕ ਜਾਂ ਜਦੋਂ ਤੱਕ ਉਹ ਜਵਾਨ ਹੁੰਦਾ, ਉਹਦਾ ਬੰਦਾ ਉਹਦੀ ਉਹ ਸੋਚ ਹੁੰਦੀ ਹੈ ਵੀ ਮੈਂ ਕੋਈ ਦੋ ਪੈਸੇ ਕਿਸੇ ਨਾ ਕਿਸੇ ਪਾਸੋਂ ਖੜੇ ਕਰਾਂ। ਬਿਲਕੁਲ, ਠੀਕ ਹੈ। ਹਾਂਜੀ, ਅਤੇ ਨੌਕਰੀ ਨੌਕਰੀ ਵਾਲਾ ਪਾਸਾ ਜ਼ਿਆਦਾ ਕੋਈ ਪੜ੍ਹਾਈ ਨਾ ਹੋਣ ਕਰਕੇ ਨਹੀਂ ਲਿਆ ਗਿਆ। ਹਾਂਜੀ, ਠੀਕ ਹੈ। ਤਾਂ ਉਦੋਂ ਸਾਡੇ ਸਕੂਲ ਦੇ ਵਿੱਚ ਲਾਇਬ੍ਰੇਰੀ ਦੇ ਵਿੱਚ ਅਖਬਾਰ ਆਉਂਦੇ ਸੀ, ਉਹਨਾਂ 'ਚ ਜਿਵੇਂ ਹੁਣ ਨਾਵਲ ਰਸਾਲੇ ਛਪਦੇ ਆ, ਉਹਦੇ 'ਚ ਮਧੂਮੱਖੀਆਂ 'ਤੇ ਲੇਖ ਆਉਂਦੇ ਹੁੰਦੇ ਸੀ। ਅਜੀਤ ਅਖਬਾਰ 'ਤੇ ਜ਼ਿਆਦਾ, ਅਜੀਤ ਅਖਬਾਰ ਹੋ ਗਿਆ ਜਾਂ ਮੰਨ ਲਓ ਪੰਜਾਬੀ ਟ੍ਰਿਬਿਊਨ 'ਤੇ, ਇਹਨਾਂ ਅਖਬਾਰਾਂ 'ਤੇ ਜ਼ਿਆਦਾ ਜਿਹੜੇ ਸੀ ਇਹ ਮਧੂਮੱਖੀ ਵਾਲੇ ਰਸਾਲੇ ਆਉਂਦੇ ਸੀ। ਹਾਂਜੀ, ਉਹਨਾਂ ਨੂੰ ਪੜ੍ਹਦੇ ਸੀ ਤਾਂ ਐਂ ਲੱਗਦਾ ਸੀ ਵੀ ਆਪਾਂ ਵੀ ਕੋਈ ਇਹੋ ਜਿਹਾ ਕੰਮ ਕਰੀਏ, ਹਾਂਜੀ, ਜਿਹੜਾ ਇੱਕ ਤਾਂ ਵੱਖਰਾ ਹੋਵੇ, ਇੱਕ ਕਮਾਈ ਵਧੀਆ ਹੋਵੇ, ਵਧੀਆ ਹੋਵੇ, ਜ਼ਮੀਨ ਦੀ ਵੀ ਲੋੜ ਨਹੀਂ ਹੈ ਨਾ, ਜ਼ਮੀਨ ਦੀ ਵੀ ਕੋਈ ਲੋੜ ਨਹੀਂ ਗੀ ਵੀ ਆਪਦੀ ਨਿੱਜੀ ਜ਼ਮੀਨ ਜਾਇਦਾਦ ਦੀ ਕੋਈ ਲੋੜ ਨਹੀਂ ਹੈ। ਤਾਂ ਫਿਰ ਹੌਲੀ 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 ਮਤਲਬ ਪੜ੍ਹਾਈ ਛੁੱਟ ਗਈ। ਪੜ੍ਹਾਈ ਛੁੱਟਣ ਤੋਂ ਬਾਅਦ ਜੋ ਖੇਤ ਬਾਹਰ ਕੰਮ ਕਰਨ ਜਾਣਾ, ਤਾਂ ਸਾਡੇ ਇੱਥੇ ਨਹਿਰਾਂ 'ਤੇ ਮੱਖੀਆਂ ਲੈ ਕੇ ਆਉਂਦੇ ਸੀ ਤੋਂਗਾਲੀ ਦੇ ਗੁਰਚਰਨ ਸਿੰਘ ਹੋਰੀ। ਹਾਂਜੀ, ਉਦੋਂ ਸਾਡੇ ਏਰੀਏ 'ਚ ਸੂਰਜਮੁਖੀ ਬਹੁਤ ਸੀ, ਨਾਲ ਸਫੈਦਾ ਸੀ ਨਹਿਰਾਂ ਦੇ ਉੱਤੇ, ਟਾਹਲੀਆਂ ਬਥੇਰੀਆਂ ਤਕੜੀਆਂ ਸੀ, ਤਾਂ ਇਹਨਾਂ ਫੁੱਲਾਂ 'ਤੇ ਮੱਖੀਆਂ ਲੈ ਕੇ ਆਉਂਦੇ ਅਤੇ ਉਹਨਾਂ ਕੋਲ ਜਾਣਾ ਵੇਖਣਾ ਵੀ ਭਾਈ ਕਿਵੇਂ ਆ ਕਿਵੇਂ ਨਹੀਂ, ਉਹਨਾਂ ਨੂੰ ਪੁੱਛਣਾ, ਉਹਨਾਂ ਨੇ ਜਦੋਂ ਆਏ ਦੀ ਕਮਾਈ ਦੱਸਣਾ ਤਾਂ ਮੂੰਹ ਜਿਹਾ ਟੱਡਿਆ ਜਾਣਾ ਵੀ ਯਾਰ ਇੰਨੇ ਪੈਸੇ ਬਣਦੇ ਇਹਦੇ 'ਚ ਯਾਰ। ਉਦੋਂ ਉਹਨਾਂ ਦੀ ਜਵਾਨੀ ਹੋਊਗੀ, ਉਦੋਂ ਉਹਨਾਂ 'ਤੇ ਜਵਾਨੀ ਸੀ ਪੂਰੀ। ਕਿਹੜੇ ਸਾਲ ਦੀ ਗੱਲ ਆ ਬਾਈ? ਕੋਈ ਕਰੀਬ ਕਰੀਬ 2002-3 ਦੀ ਗੱਲ ਆਈ। ਅੱਛਾ, ਅਤੇ ਫਿਰ ਸਾਡੇ ਪਿੰਡ ਦੇ ਬੰਦੇ ਇੱਥੋਂ ਕੰਮ ਕਰਦੇ ਸੀ ਲੋਕਲੀ, ਹਾਂਜੀ, ਉਹਨਾਂ ਤੋਂ ਹੀ 4 ਬਕਸੇ ਖਰੀਦ ਕੇ ਅਤੇ ਮੈਂ ਵੀ ਇਹ ਕੰਮ ਸ਼ੁਰੂ ਕਰ ਲਿਆ। ਅੱਛਾ, ਉਦੋਂ ਤੋਂ ਹੁਣ ਮੈਂ ਰੈਗੂਲਰ ਇਹਨੂੰ ਕਰਦਾ ਆ ਰਿਹਾ। ਠੀਕ ਹੈ ਜੀ। ਹਾਂਜੀ,
ਤੇ ਬਾਈ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਦੇਖ ਕੇ ਹਨਾ ਆਪਾਂ ਨੂੰ ਚੰਗ ਲੱਗਦੀ ਹੈ ਕਿਸੇ ਨੂੰ ਵੀ ਦੇਖ ਕੇ ਜਾਂ ਤੁਸੀਂ ਲਿਟਰੇਚਰ ਪੜ੍ਹਦੇ ਸੀਗੇ ਤੇ ਕੋਈ ਵੀ ਕੰਮ ਸ਼ੁਰੂ ਕਰਨਾ ਹੁੰਦਾ ਇੱਕ ਬੰਦਾ ਕਹਿੰਦਾ ਜਿਵੇਂ ਆਪਣੇ ਇੱਧਰ ਕਹਿ ਦਿੰਦੇ ਦਿਲ ਕੱਢਣਾ ਪੈਂਦਾ ਹਨਾ ਹਾਂਜੀ ਕਿਉਂਕਿ ਦੇਖ ਕੇ ਆਪਾਂ ਨੇ ਦਿਲ 'ਚ ਇੱਛਾ ਤਾਂ ਆਉਂਦੀ ਹੈ ਕੰਮ ਕਰਨ ਦੀ ਪਰ ਜਦੋਂ ਸ਼ੁਰੂਆਤ ਕਰਨੀ ਹੁੰਦੀ ਆ ਉਦੋਂ ਗੱਲ ਵੱਖਰੀ ਹੋ ਜਾਂਦੀ ਜਾਂ ਪਰਿਵਾਰ ਦਾ ਸਹਿਯੋਗ ਵੀ ਹੁੰਦਾ ਹਨਾ ਪਰਿਵਾਰ ਦਾ ਕਿਵੇਂ ਦਾ ਸਹਿਯੋਗ ਸੀ ਬਾਈ ਤੇ ਕਿੰਨੇ ਕੁ ਪੈਸਿਆਂ ਨਾਲ ਜਿਹੜੇ ਚਾਰ ਬਖਸ਼ ਇਸ ਕੰਮ 'ਚ ਨਾ ਯਾਰ ਪਰਿਵਾਰ ਦਾ ਕੋਈ ਜ਼ਿਆਦਾ ਰਿਸਪੌਂਸ ਨਹੀਂ ਸੀ ਅੱਛਾ ਕਿਉਂਕਿ ਵੱਖਰਾ ਜਿਹਾ ਕੰਮ ਸੀ ਇੱਕ ਤੇ ਸਾਡੇ ਉਦੋਂ ਆਮ ਪਿੰਡਾਂ ਦੇ ਵਿੱਚ ਪਿੰਡਾਂ ਵਾਲੇ ਗੱਲਾਂ ਕਰਦੇ ਸੀ ਕਹਿੰਦੇ ਵੀ ਇਹ ਲੁਧਿਆਣੇ ਤੋਂ ਫੇਲ ਹੋ ਕੇ ਆਇਆ ਕੰਮ ਅੱਛਾ ਇਹ ਫੇਲ ਕੰਮ ਨੂੰ ਕਿੱਧਰ ਇਹਨੇ ਹੱਥ ਪਾਲਿਆ ਇਹ ਤਾਂ ਆਏ ਆ ਇਹ ਤਾਂ ਜੋ ਆ ਬਾਹਲੀ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਸੀ ਦਿੱਕਤਾਂ ਬਹੁਤ ਸੀ ਨਾ ਇਹਦੇ ਕੋਈ ਮੰਨ ਲਓ ਜਦੋਂ ਆਪਾਂ ਹੁਣ ਮਤਲਬ ਕੰਮ ਸ਼ੁਰੂ ਕਰ ਲਿਆ ਹਾਂਜੀ ਨਾ ਨੇੜਿਓਂ ਕਿਤੇ ਦਸਤਾਨੇ ਮਿਲਦੇ ਸੀ ਨਾ ਟੋਪੀ ਮਿਲਦੀ ਸੀ ਨਾ ਹੀ ਕੋਈ ਐਡੀ ਕੋਈ ਵਧੀਆ ਕੋਈ ਗਾਈਡਲਾਈਨ ਸੀ ਕਿਉਂਕਿ ਇਹ ਕੰਮ ਮੈਂ ਕਿਸੇ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਜਾ ਕੇ ਤੋਂ ਟ੍ਰੇਨਿੰਗ ਲੈ ਕੇ ਨਹੀਂ ਸ਼ੁਰੂ ਕੀਤਾ ਸੀ ਮੈਂ ਬਸ ਸ਼ੁਰੂਆਤ ਸੀ ਬਸ ਦੇਖਾ ਦੇਖੀ ਵੀ ਉਹਨਾਂ ਨੂੰ ਦੇਖਿਆ ਮੈਂ ਇਹਦੇ ਬਾਰੇ ਪੜ੍ਹਿਆ ਚਲੋ ਬਕਸੇ ਲਈ ਕੰਮ ਸ਼ੁਰੂ ਕਰ ਲਿਆ ਅੱਛਾ ਤੇ ਘਰਦਿਆਂ ਦਾ ਕੋਈ ਘਰਦੇ ਇਸ ਕੰਮ ਤੇ ਰਾਜੀ ਨਹੀਂ ਸੀ ਉਹ ਚੰਗਾ ਨਹੀਂ ਲੱਗਦਾ ਸੀ ਉਹਨਾਂ ਨੂੰ ਇਹ ਕੰਮ ਉਹ ਕਹਿੰਦੇ ਸੀ ਵੀ ਇਹ ਕਿਹੜਾ ਕੰਮ ਹੈ ਜੇ ਮੱਝ ਹੋਵੇ ਤਾਂ ਉਹਦਾ ਦੁੱਧ ਸਾਰਾ ਪਿੰਡ ਪੀਂਦਾ ਸਾਰਾ ਲੈ ਲੈਂਦੇ ਆ ਜਾਂ ਕੋਈ ਹੋਰ ਕੋਈ ਕੰਮ ਆ ਸਬਜ਼ੀ ਆ ਜਾਂ ਕੋਈ ਹੋਰ ਆ ਸਾਰੇ ਖਰੀਦਦੇ ਆ ਤੇ ਸ਼ਹਿਦ ਨੂੰ ਕੌਣ ਲਊਗਾ ਉਦੋਂ ਅੱਜ ਵਾਲੀ ਮਾਰਕੀਟ ਅੱਜ ਵਾਲੀ ਮਾਰਕੀਟ ਹੈ ਨਹੀਂ ਸੀ ਉਦੋਂ ਇੰਨੇ ਅਵੇਅਰ ਹੈ ਨਹੀਂ ਸੀ ਅੱਜ ਦਾ ਤੇ ਉਦੋਂ ਦਾ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ ਬਾਈ ਜਦੋਂ ਕੋਸ਼ਿਸ਼ ਸੀਗੀ ਤੁਹਾਡੀ ਪਹਿਲੀ ਚਾਰ ਬਕਸਿਆਂ ਦੀ ਹਨਾ ਹਾਂਜੀ ਕਿਵੇਂ ਰਿਹਾ ਫਿਰ ਉਦੋਂ ਕਾਮਯਾਬੀ ਮਿਲੀ ਸ਼ਾਇਦ ਕਿਵੇਂ ਨਿਕਲਿਆ ਚਾਰ ਬਕਸਿਆਂ ਨੂੰ ਮੈਂ ਲੈ ਕੇ ਇੱਥੇ ਸਾਡੇ ਹੀ ਪਿੰਡ ਦੇ ਮੁੰਡੇ ਨਾਲ ਮੈਂ ਰਾਜਸਥਾਨ ਉੱਠ ਗਿਆ ਅੱਛਾ ਉੱਥੇ ਜਾ ਕੇ ਚਾਰਾਂ ਤੋਂ ਮੈਂ 9 ਬਕਸੇ ਬਣਾ ਲਏ ਅੱਛਾ 9 ਤੋਂ ਹੌਲੀ ਹੌਲੀ 18 ਬਣ ਗਏ ਠੀਕ ਹੈ ਜੀ ਤੇ 18 ਤੋਂ 25 25 ਤੋਂ ਫਿਰ 50 ਇਸ ਤਰ੍ਹਾਂ ਬਸ ਹੌਲੀ ਹੌਲੀ ਕੰਮ ਚੱਲੀ ਗਿਆ ਵਧੀਆ ਗਿਆ ਹਾਂ ਵਧੀਆ ਕੰਮ ਸ਼ਾਇਦ ਦਾ ਜਿਆਦਾ ਉਹਨਾਂ ਦਿਨਾਂ 'ਚ ਲਾਲਚ ਨਹੀਂ ਕੀਤਾ ਕਿਉਂ ਮੱਖੀ ਵਧਾਉਣ ਵਾਲੇ ਪਾਸੇ ਸੀ ਹਾਂਜੀ ਚੱਲ ਬਕਸੇ ਵੱਧ ਜਾਣਾ ਤੇ ਸ਼ਾਇਦ ਤਾਂ ਫਿਰ ਸਾਰਾ ਕੱਢੀ ਜਾਣਾ ਜਿਵੇਂ ਬਾਈ ਤੁਸੀਂ ਅੱਜ ਮੇਰੇ ਖਿਆਲ ਨਾਲ ਵੀ ਵਧੀਆ ਕਾਮਯਾਬ ਹੋ ਸ਼ਾਇਦ ਦੇ ਕੰਮ 'ਚ ਤੁਹਾਨੂੰ ਤਜਰਬਾ ਵੀ ਹੋ ਗਿਆ ਆਪਣੀ ਵੀਡੀਓ ਨੂੰ ਦੇਖ ਰਹੇ ਹੋਣਗੇ ਹੋਰ ਵੀ ਨੌਜਵਾਨ ਜਿਹੜੇ ਅੱਜ ਵੀ ਚਾਹੁੰਦੇ ਆ ਵੀ ਅਸੀਂ ਸ਼ਹਿਦ ਵਾਲੇ ਕੰਮ 'ਚ ਆਈਏ ਮਧੂ ਮੱਖੀ ਪਾਲਣ ਦੇ ਕਿੱਤੇ ਨਾਲ ਜੁੜੀਏ ਹਨਾ ਅੱਜ ਦੀ ਮਾਰਕੀਟ ਤੁਹਾਨੂੰ ਵੀ ਪਤਾ ਹੋਰ ਅਲੱਗ ਮਾਰਕੀਟ ਹੋ ਗਈ ਬੰਦੇ ਦੇ ਸੈੱਲ ਹੁੰਦੇ ਆ ਜਾਂ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਆਪਾਂ ਸ਼ਹਿਦ ਵੇਚ ਦਿੰਦੇ ਹਾਂ ਮੇਲੇ ਲੱਗਦੇ ਆ ਜੇ ਬੰਦੇ ਨੇ ਅੱਜ ਸ਼ਹਿਦ ਦੇ ਕੰਮ 'ਚ ਆਉਣਾ ਹੈਗਾ ਤਾਂ ਅੱਜ ਕਿੱਥੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਕਿੰਨੇ ਬਕਸਿਆਂ ਤੋਂ ਦੇਖੋ ਉਹਨਾਂ ਦਿਨਾਂ ਦਾ ਤੇ ਅੱਜ ਦੇ ਦਿਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ ਹਾਂਜੀ ਬਿਲਕੁਲ ਅੱਜ ਕਿਸੇ ਵੀ ਬੰਦੇ ਨੂੰ ਕੰਮ ਕਰਨ 'ਚ ਸ਼ੁਰੂ 'ਚ ਕੋਈ ਦਿੱਕਤ ਹੀ ਹੈ ਨਹੀਂ ਹਾਂਜੀ ਮਤਲਬ ਜਿਵੇਂ ਹੁਣ ਸਾਡੇ ਮੁਕਤਸਰ ਹੋ ਗਿਆ ਬਠਿੰਡਾ ਹੋ ਗਿਆ ਜਾਂ ਨੇੜੇ ਨੇੜੇ ਮਤਲਬ ਹਨਾ ਇੱਥੇ ਕ੍ਰਿਸ਼ੀ ਵਿਗਿਆਨ ਕੇਂਦਰ ਖੁੱਲਿਆ ਜਦੋਂ ਬੰਦਾ ਮਰਜ਼ੀ ਜਾਵੇ ਉੱਥੋਂ ਟ੍ਰੇਨਿੰਗ ਲੈਂਦਾ ਟ੍ਰੇਨਿੰਗ ਤੋਂ ਬਾਅਦ ਉਹਨੂੰ ਮਤਲਬ ਸਰਟੀਫਿਕੇਟ ਮਿਲ ਜਾਂਦਾ ਉਸੇ ਸਰਟੀਫਿਕੇਟ ਤੇ ਉਹਨੂੰ 100 ਬਕਸਿਆਂ ਤੇ ਸਬਸਿਡੀ ਮਿਲ ਜਾਂਦੀ ਹੈ ਤਾਂ ਜ਼ਿਆਦਾ ਪੈਸਾ ਇਨਵੈਸਟਮੈਂਟ ਉਹਨੂੰ ਕਰਨਾ ਪੈਂਦਾ ਅੱਛਾ ਜਿਹੜੀ ਗੱਲ ਆ ਮਾਰਕੀਟਿੰਗ ਦੀ ਤਾਂ ਲੋਕ ਸ਼ਹਿਦ ਪ੍ਰਤੀ ਇੰਨੇ ਕੁ ਅਵੇਅਰ ਹੋ ਗਏ ਇੰਨੇ ਕੁ ਜਾਗਰੂਕ ਹੋ ਗਏ ਵੀ ਪਹਿਲਾਂ ਵਾਲੇ ਸਮੇਂ 'ਚ ਵੀ ਜੇ ਸ਼ਹਿਦ ਜੰਮ ਜਾਂਦਾ ਸੀ ਤਾਂ ਕਹਿੰਦੇ ਸੀ ਜੀ ਇਹ ਖੰਡ ਬਣ ਗਈ ਇਹ ਤਾਂ ਖੰਡ ਆ ਇਹ ਤਾਂ ਨਕਲੀ ਆ ਪਰ ਹੁਣ ਅੱਜ ਕੀ ਹੈ ਅੱਜ ਸਾਡੇ ਕੋਲ ਸਭ ਤੋਂ ਵੱਧ ਜਿਹੜਾ ਸੇਲ ਹੁੰਦਾ ਸ਼ਾਇਦ ਉਹ ਮਸਟਰਡ ਹਨੀ ਆ ਜੰਮਿਆ ਸ਼ਾਇਦ ਹੀ ਸਭ ਤੋਂ ਵੱਧ ਸੇਲ ਹੋ ਰਿਹਾ ਕਿਉਂਕਿ ਉਹਦੇ 'ਚ ਇੱਕ ਤਾਂ ਕਿਸੇ ਵੀ ਤਰ੍ਹਾਂ ਦੀ ਮਿਕਸਿੰਗ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਤੁਸੀਂ ਕਿਸੇ ਵੀ ਤਰ੍ਹਾਂ ਦੀ ਅਡਲਟਰੇਸ਼ਨ ਕਰ ਸਕਦੇ ਹੋ ਦੂਜਾ ਜਿਹੜਾ ਉਹ ਸ਼ਾਇਦ ਆ ਇੱਥੋਂ ਤੱਕ ਉਹਦਾ ਮਤਲਬ ਹੈਗਾ ਇੱਕ ਐਂਟੀਬਾਇਟਿਕ ਹੀ ਮੰਨੋ ਉਹਨੂੰ ਵੀ ਜਿਵੇਂ ਸ਼ੂਗਰ ਦੇ ਮਰੀਜ਼ ਦੇ ਜ਼ਖਮ ਨਹੀਂ ਨਾ ਛੇਤੀ ਛੇਤੀ ਠੀਕ ਹੁੰਦਾ ਤਾਂ ਤੁਸੀਂ ਸਿੱਧਾ ਜ਼ਖਮ ਤੇ ਵੀ ਲਾਉਣੇ ਹੋ ਤਾਂ ਜ਼ਖਮ ਨੂੰ ਵੀ ਬਹੁਤ ਛੇਤੀ ਠੀਕ ਕਰਦਾ ਮੇਰੇ ਖਿਆਲ ਨਾਲ ਬਈ ਜਿਹੜਾ ਸ਼ਹਿਦ ਜਿੰਨੀ ਪ੍ਰੋਡਕਸ਼ਨ ਹੁੰਦੀ ਆ ਅੱਧੋ ਜ਼ਿਆਦਾ ਸਰੋਂ ਦਾ ਹੀ ਸ਼ਹਿਦ ਆਉਂਦਾ ਹੈ ਨਾ ਜਿਹੜਾ ਜ਼ਿਆਦਾ ਜੇ ਆਪਾਂ ਗੱਲ ਕਰੀਏ ਦੇਖੋ ਸਾਰੇ ਸੀਜ਼ਨਾਂ ਨੂੰ ਅੱਧੋ ਜ਼ਿਆਦਾ ਨਹੀਂ ਕਵਾਂਗੇ ਇਹ 1/3 ਹੁੰਦਾ ਤੀਜਾ ਕਿ ਹਿੱਸਾ ਮੰਨ ਲਓ ਸ਼ਹਿਦ ਦਾ ਸਰੋਂ ਦਾ ਹੁੰਦਾ ਬਾਕੀ ਜਿਵੇਂ ਹੁਣ ਜੇ ਸਾਰੇ ਗਿਣੀਏ ਤਾਂ ਆਪਣੇ ਹੋ ਗਿਆ ਬੇਰੀ ਦਾ ਹੋ ਗਿਆ ਹਾਂਜੀ ਬੇਰੀ ਤੋਂ ਬਾਅਦ ਸਰੋਂ ਆ ਗਈ ਸਰੋਂ ਤੋਂ ਬਾਅਦ ਸਫੈਦਾ ਟਾਲੀ ਟਾਲੀ ਤੋਂ ਬਾਅਦ ਜੰਡੀ ਤੇ ਮੈਂ ਕਹਿ ਰਿਹਾ ਜਿਵੇਂ ਵੀ ਜੇ ਆਪਾਂ ਮੰਨ ਕੇ ਚੱਲੀਏ ਬਕਸੇ ਦੀ ਗੱਲ ਕਰੀਏ ਵੀ ਇੰਨੀ ਪ੍ਰੋਡਕਸ਼ਨ ਦਿੰਦਾ ਜ਼ਿਆਦਾ ਪ੍ਰੋਡਕਸ਼ਨ ਸਦੋਂ ਸਰੋਂ ਦੇ ਸ਼ਹਿਦ ਦੀ ਹੁੰਦੀ ਆ ਆਪਾਂ ਨੂੰ ਇਹ ਲੰਮਾ ਬਹੁਤ ਸੀਜ਼ਨ ਹੋ ਜਾਂਦਾ ਘੱਟੋ ਘੱਟ 3-3.5 ਮਹੀਨੇ ਸੀਜ਼ਨ ਚੱਲ ਜਾਂਦਾ ਇਸ ਕਰਕੇ ਦੀ ਪ੍ਰੋਡਕਸ਼ਨ ਵੀ ਵੱਧਦੀ ਹੈ ਹਨਾ ਮੱਖੀ ਡਬਲ ਹੋ ਜਾਂਦੀ ਹੈ ਡਬਲ ਹੋ ਜੇ ਕਿਸੇ ਕੋਲੇ 100 ਬਕਸਾ ਹੈ ਤਾਂ ਕਈ ਵਾਰੀ ਤਾਂ 125-150 ਨੂੰ ਵੀ ਹੱਥ ਵੱਜ ਜਾਂਦਾ ਨਹੀਂ 100-200 ਤਾਂ ਪੱਕਾ ਹੋ ਹੀ ਜਾਂਦਾ ਜੀ ਅੱਛਾ ਜੀ ਬਾਈ ਜਿਵੇਂ ਤੁਸੀਂ ਗੱਲ ਕੀਤੀ ਵੀ ਚਾਰ ਬਕਸਿਆਂ ਦਾ ਸ਼ੁਰੂ ਕੀਤਾ ਹੌਲੀ ਹੌਲੀ ਦੁੱਗਣੇ ਤਿੱਗਣੇ ਹੋਈ ਗਏ ਹਾਂਜੀ ਤੇ ਜੇ ਆਪਾਂ ਅੱਜ ਦੀ ਗੱਲ ਕਰੀਏ 2023 ਦੇ ਵਿੱਚ ਤੁਸੀਂ ਕਿੰਨੇ ਬਕਸਿਆਂ ਦੇ ਕੰਮ ਕਰ ਰਹੇ ਹੋ ਮੈਂ ਮੱਖੀ ਵੇਚੀ ਬਹੁਤ ਆ ਬਾਈ ਜੀ ਇਹਦੇ ਚੋਂ ਅੱਛਾ ਕਿਉਂਕਿ ਪਿੱਛੇ ਜ਼ਿਆਦਾ ਬਕਸੇ ਉਹ ਗੱਲ ਬਣ ਜਾਂਦੀ ਹੈ ਜਿਵੇਂ ਆਪਣੇ ਪੰਜਾਬੀ ਦੀ ਕਹਾਵਤ ਹੈ ਵੀ ਬਹੁਤੀ ਵਾਹੀ
ਤੇ ਥੋੜੀਆਂ ਭੇਡਾਂ ਘੱਟ ਕਮਾਈ ਤੇ ਲੋਕਾਂ ਦੀਆਂ ਝੇਡਾਂ ਠੀਕ ਹੈ ਨਾ ਉਹ ਫਿਰ ਜਿਵੇਂ ਜਿਵੇਂ ਮੰਨ ਲਓ ਆਪਾਂ ਖਿਲਾਰ ਵਧਾਈ ਜਾਣੇ ਆ ਮੈਂ ਤਾਂ ਇਹ ਕਹੂੰਗਾ ਵੀ ਇਸ ਕੰਮ ਨੂੰ ਬੁੱਕਲ ਚ ਰੱਖ ਕੇ ਕਰੋ ਉਹਨਾਂ ਉਹਨਾਂ ਵਧੀਆ ਰਹੂਗਾ ਤੁਸੀਂ ਖੁਦ ਦੀ ਪ੍ਰੋਡਕਸ਼ਨ ਕਰਦੇ ਹੋ ਖੁਦ ਉਹਨੂੰ ਸਪੈਕ ਕਰੋ ਖੁਦ ਸੇਲ ਕਰੋ ਹਾਂਜੀ ਜ਼ਿਆਦਾ ਖਿਲਾਰੋਗੇ ਤਾਂ ਕੋਈ ਮੁੜ ਕੇ ਫਿਰ ਸਮੱਸਿਆ ਆਉਂਦੀ ਹੈ ਜੀ ਸਾਨੂੰ ਰੇਟ ਨਹੀਂ ਮਿਲਦਾ ਸਾਡਾ ਮਾਲ ਨਹੀਂ ਚੱਕੀਦਾ ਆਹ ਨਹੀਂ ਹੁੰਦਾ ਉਹ ਨਹੀਂ ਤੁਸੀਂ ਉਹ ਮਾਰਕੀਟਿੰਗ ਆਪਦੇ ਹਿਸਾਬ ਨਾਲ ਉਹਨੇ ਕਿਸ ਹਿਸਾਬ ਨਾਲ ਕੰਮ ਕਰੋ ਮੈਂ ਉਸੇ ਹਿਸਾਬ ਨਾਲ ਮੇਰੇ ਕੋਲ ਫਾਲਤੂ ਮੱਖੀ ਹੁੰਦੀ ਹੈ ਮੈਂ ਸੇਲ ਕਰ ਦਿੰਦਾ ਇਸ ਟਾਈਮ ਤੇ ਜੇ ਅੱਜ ਗੱਲ ਕਰੀਏ ਮੇਰੇ ਕੋਲ 267 ਬਕਸੇ ਚੱਲਦੇ ਜੀ 267 ਬਕਸੇ ਨੇ ਹਾਂਜੀ ਐਵਰੇਜ ਬਈ ਸਾਲ ਦੀ ਗੱਲ ਕਰੀਏ ਇੱਕ ਬਕਸੇ ਤੋਂ ਕਿੰਨੀ ਪ੍ਰੋਡਕਸ਼ਨ ਹੋ ਜਾਂਦੀ ਐਵਰੇਜ ਚੰਗੇ ਮਾੜੇ ਸੀਜ਼ਨ ਲਾ ਕੇ ਜੇ ਗੱਲ ਕਰੀਏ ਵੀ ਕਿਸੇ ਸੀਜ਼ਨ 'ਚ ਵੱਧ ਆ ਗਿਆ ਕਿਸੇ 'ਚ ਘੱਟ ਆ ਗਿਆ ਹਾਂਜੀ ਤਾਂ ਮਿਨੀਮਮ 60-65 ਕਿਲੋ ਸ਼ਹਿਦ ਹੈ ਜਿਹੜਾ ਵੈਸੇ ਤਾਂ ਯੂਨੀਵਰਸਿਟੀ ਤਾਂ 60-90 ਕਿਲੋ ਮੰਨਦੀ ਹੈ ਪਰ ਜਿਹੜਾ ਅਸਲੀ ਹੈ ਜਿਹੜਾ ਮੈਂ ਅਸੀਂ ਵੇਖਿਆ ਜਿਹੜਾ ਇੰਨੇ ਸਾਲਾਂ ਦੇ ਤਜਰਬੇ 'ਚ ਤਾਂ 60-65 ਕਿਲੋ ਸ਼ਹਿਦ ਹੈ ਜਿਹੜਾ ਬਕਸਾ ਸਾਲ ਦਾ ਦੇ ਦਿੰਦਾ ਵੇਚਣਾ ਪੈਂਦਾ ਇਹਦਾ ਜਿਹੜਾ ਹੋਲਸੇਲ ਦਾ ਰੇਟ ਹੁੰਦਾ ਉਦੋਂ ਜਿਵੇਂ ਸਰੋਂ ਦਾ ਸ਼ਹਿਦ ਨਿਕਲਦਾ ਹੈਗਾ ਉਦੋਂ ਫਿਰ ਖੁੱਲੇ ਦਾ ਸ਼ਹਿਦ ਦਾ ਕੀ ਰੇਟ ਹੁੰਦਾ ਹੈਗਾ ਦੇਖੋ ਇਹ ਇਹਨਾਂ ਦੀ ਮਰਜ਼ੀ ਹੋ ਜਾਂਦੀ ਹੈ ਇਹਦੀ ਕੋਈ ਸਰਕਾਰੀ ਖਰੀਦ ਤਾਂ ਹੈ ਨਹੀਂ ਜੀ ਹਾਂਜੀ ਠੀਕ ਹੈ ਇਹਨਾਂ ਟ੍ਰੇਡਰਾਂ ਦੀ ਮਰਜ਼ੀ ਹੁੰਦੀ ਹੈ ਉਹ ਆਪਦੇ ਹਿਸਾਬ ਨਾਲ ਹੀ ਰੇਟ ਕੱਢਦੇ ਜੇ ਤਾਂ ਮੰਨ ਲਓ ਉਹਨਾਂ ਨੂੰ ਜ਼ਿਆਦਾ ਲੋੜ ਹੈ ਸ਼ਹਿਦ ਦੀ ਡਿਮਾਂਡ ਹੈਗੀ ਹੈ ਪਿੱਛੇ ਤਾਂ ਉਹ ਉਸੇ ਸ਼ਹਿਦ ਦਾ ਤੁਹਾਨੂੰ 170-180 ਰੁਪਏ ਵੀ ਕਿਲੋ ਦੇ ਦੇਣਗੇ ਹਾਂਜੀ ਜੇ ਉਹਨਾਂ ਨੂੰ ਲੱਗਦਾ ਵੀ ਇਸ ਵਾਰੀ ਡਿਮਾਂਡ ਘੱਟ ਹੈ ਤਾਂ ਉਹੀ ਸ਼ਹਿਦ ਤੁਹਾਡਾ 60 ਰੁਪਏ ਕਿਲੋ ਵੀ ਖਰੀਦ ਲੈਣਗੇ ਉਹ ਸੀਜ਼ਨ ਦੇਖਦੇ ਆ ਉਹ ਸੀਜ਼ਨ ਦੇਖਦੇ ਆ ਇਸੇ ਕਰਕੇ ਮੈਂ ਇਹ ਕਹਿਣਾ ਵੀ ਤੁਸੀਂ ਇਸ ਪਾਸੇ ਨਾ ਤੁਰੋ ਤੁਸੀਂ ਇਹਨੂੰ ਇਸ ਪਾਸੇ ਲੈ ਕੇ ਤੁਰੋ ਵੀ ਤੁਸੀਂ ਜਿੰਨੀ ਪ੍ਰੋਡਕਸ਼ਨ ਕਰਨੀ ਹੈ ਉਹਦੀ ਖੁਦ ਸੇਲ ਕਰੋ ਆਪਦਾ ਰੇਟ ਰੱਖੋ ਤੁਸੀਂ ਮਾਰਕੀਟਿੰਗ ਕਿਵੇਂ ਕਰਦੇ ਹੋ ਮੈਂ ਤਾਂ ਜਿੰਨਾ ਸ਼ਹਿਦ ਮੇਰਾ ਹੁੰਦਾ ਚਲੋ ਮਸਟਰਡ ਹਨੀ ਹੋ ਗਿਆ ਜਾਂ ਬੇਰੀ ਹੋ ਗਈ ਜਾਂ ਲਿਪਟਸ ਸਟੇਸ਼ਨ ਜੋ ਵੀ ਹੈ ਮੇਰੇ ਕੋਲ ਜਿੰਨੇ ਸ਼ਹਿਦ ਹੁੰਦੇ ਆ ਮੈਂ ਸਾਰੀ ਖੁਦ ਹੀ ਸੇਲ ਕਰਦਾ ਮੰਨ ਲਓ ਸਾਲ ਦੇ ਵਿੱਚ 8-10 ਤਾਂ ਮੇਲੇ ਹੀ ਹੋ ਜਾਂਦੇ ਆ ਹਾਂਜੀ ਠੀਕ ਆ ਹਰੇਕ ਮੇਲੇ ਤੇ ਲਾਈਏ ਤਾਂ ਮੰਨ ਲਓ 50 ਕਿਲੋ ਮੇਲੇ ਦਾ ਸ਼ਹਿਦ ਲੱਗੇ ਤਾਂ 5 ਕੁਇੰਟਲ ਸ਼ਹਿਦ ਤਾਂ ਮੇਲਿਆਂ ਤੇ ਹੀ ਲੱਗ ਜਾਂਦਾ ਜੀ ਤੇ ਫਿਰ ਪੂਰਾ ਸਾਲ ਅਸੀਂ ਆਪਦੀ ਸਟਾਲ ਓਪਨ ਰੱਖਦੇ ਹਾਂ ਅੱਛਾ ਤੇ ਡੇਲੀ ਦਾ ਤੁਸੀਂ ਮੰਨ ਲਓ 5 ਕਿਲੋ ਐਵਰੇਜ ਪਾ ਲਓ ਤਾਂ ਵੀ ਸ਼ਾਇਦ ਬਹੁਤ ਪੂਰਾ ਹੀ ਨਹੀਂ ਆਉਂਦਾ ਬਹੁਤ ਬਾਈ ਦਾ ਤੁਹਾਨੂੰ ਦੱਸਦੇ ਹਾਂ ਜੀ ਇੱਥੇ ਨਾ ਇਹ ਬਠਿੰਡਾ ਮੁਕਤਸਰ ਰੋਡ ਆਪਾਂ ਬੈਠੇ ਹਾਂ ਅਤੇ ਬਾਈ ਦਾ ਦੋਦੇ ਤੋਂ ਬਾਰ ਬਾਰ ਜਦੋਂ ਆਪਾਂ ਮੁਕਤਸਰ ਵੱਲ ਨੂੰ ਜਾਂਦੇ ਹਾਂ ਨਾ ਤਾਂ ਇੱਥੇ ਬਾਈ ਦਾ ਪੱਕਾ ਅੱਡਾ ਹੈਗਾ ਇਹ ਪਿੱਛੇ ਤੁਸੀਂ ਦੁਕਾਨ ਦੇਖ ਸਕਦੇ ਹੋ ਅਤੇ ਅੱਗੇ ਇਹਨਾਂ ਦਾ ਸ਼ਹਿਦ ਅਤੇ ਸਬਜ਼ੀਆਂ ਜਿਹੜੀਆਂ ਇਹ ਸੇਲ ਕਰਦੇ ਆ ਤੇ ਇੱਥੇ ਬਾਈ ਦਾ ਪੱਕਾ ਅੱਡਾ ਹੁੰਦਾ ਜੀ ਸਾਰਾ ਜਿਹੜਾ ਸ਼ਹਿਦ ਆ ਬਾਈ ਕਹਿੰਦਾ ਵੀ ਇੱਥੇ ਅਸੀਂ ਮੈਂ ਤੁਹਾਨੂੰ ਮਾਰਕੀਟ ਕਰਦੇ ਅੱਡੇ ਦੀ ਦੱਸਾਂ ਜਗਮੀਤ ਜੀ ਹਾਂਜੀ ਤਾਂ ਸਾਡੇ ਕੋਲ ਸਿਰਫ ਘਰ ਵਾਲੀ ਜਗ੍ਹਾ ਸੀ ਅੱਛਾ ਬਾਈ ਤੇ ਇਸ ਤੋਂ ਇਲਾਵਾ ਸਾਡੇ ਕੋਲ ਕੁਛ ਨਹੀਂ ਸੀ ਹਾਂਜੀ ਇਸੇ ਮੱਖੀਆਂ ਦੇ ਕੰਮ ਚੋਂ ਮੈਂ ਆਹ ਜਿਹੜੀ ਕੋਲੇ ਗੱਡੀ ਖੜੀ ਆ ਮਹਿੰਦਰਾ ਪਿਕਅਪ ਹਾਂਜੀ ਇਸੇ ਕੰਮ ਚੋਂ ਗੱਡੀ ਖਰੀਦੀ ਹੈ ਅੱਛਾ ਆਹ ਜਗ੍ਹਾ ਜਿੱਥੇ ਤੁਸੀਂ ਬੈਠੇ ਹੋ ਇਹ ਮੇਰੀ ਬੈਗ ਖਰੀਦੀ ਵੀ ਜਗ੍ਹਾ ਹੈ ਕਿੰਨੀ ਜਗ੍ਹਾ ਬਾਈ ਆਪਣੀ ਇੱਥੇ 22 ਮਰਲੇ ਆ ਠੀਕ ਆ ਰੋਡ ਤੇ ਬੈਲ ਔਨ ਰੋਡ 180 ਫੁੱਟ ਫਰੰਟ ਆਪਣਾ ਔਨ ਰੋਡ ਲੱਗਦਾ ਇਹ ਸਾਰੀ ਮੱਖੀਆਂ ਦੀ ਬਦੌਲਤ ਹੀ ਹੈ ਆਪਣੇ ਕੋਲੇ ਹੋਰ ਕੁਛ ਨਹੀਂ ਕੋਈ ਮੈਂ ਨੌਕਰੀ ਨਹੀਂ ਕਰਦਾ ਕੋਈ ਹੋਰ ਕੰਮ ਨਹੀਂ ਹੈ ਸਿਰਫ ਮੱਖੀਆਂ ਦੀ ਬਦੌਲਤ ਹੀ ਹੈ ਇਹ ਠੀਕ ਹੈ ਜੀ ਹਾਂਜੀ ਬਾਈ ਕੋਲੇ ਕੁਛ ਮੱਖੀਆਂ ਦੀ ਦੇਣ ਆਪਣੀ ਜਿੰਨਾ ਵੀ ਆਹ ਤੁਸੀਂ ਦੇਖੀ ਜਾਂਦੇ ਹੋ ਜੀ ਹਾਂਜੀ ਬਾਈ ਦਾ ਤੁਹਾਨੂੰ ਦੱਸ ਦਿਆਂ ਜਿਹੜੀ ਗੱਡੀ ਇਹਨਾਂ ਨੇ ਗੱਲ ਕੀਤੀ ਹੈ ਹਨਾ ਜਿਵੇਂ ਹੁਣ ਪਿੱਛੇ ਸੀਜ਼ਨ ਲੰਘ ਕੇ ਗਿਆ ਹੈਗਾ ਗਰਮੀ ਦਾ ਜਦੋਂ ਸ਼ੁਰੂਆਤ ਹੋ ਜਾਂਦੀ ਆ ਬਾਈ ਹੋਰੀ ਇੱਥੇ ਨਾ ਤਰਬੂਜ ਬਹੁਤ ਸੇਲ ਕਰਦੇ ਆ ਬਈ ਉਹ ਫਿਰ ਕਿੱਥੋਂ ਲੈ ਕੇ ਆਉਣਾ ਜਿਵੇਂ ਉਹ ਅਸੀਂ ਜਦੋਂ ਮੰਨ ਲਓ ਜਲੰਧਰ ਹੁਸ਼ਿਆਰਪੁਰ ਵਾਲੀ ਸਾਈਡ ਤੇ ਮੱਖੀਆਂ ਲੈ ਕੇ ਜਾਂਦੇ ਆ ਤੇ ਉਧਰ ਗੱਡੀ ਖਾਲੀ ਲੈ ਕੇ ਜਾਂਦੇ ਆ ਮੰਨ ਲਓ ਗੇੜਾ ਮਾਰਨ ਗਏ ਮੱਖੀਆਂ ਕੋਲੇ ਗੱਡੀ ਤੇ ਗਏ ਜਾਂ ਕੋਈ ਛੱਤੇ ਲੈ ਗਏ ਜਾਂ ਕੋਈ ਖਾਲੀ ਬਕਸੇ ਧਰ ਕੇ ਲੈ ਗਏ ਉਧਰੋਂ ਖਾਲੀ ਵਾਪਸ ਆਉਣੇ ਆ ਤਾਂ ਉੱਥੇ ਰਾਹ ਚ ਕਪੂਰਥਲੇ ਤੋਂ ਜਾ ਕੇ ਤੇ ਰੂਪੇ ਵਾਲੀ ਮੰਡੀ ਤੋਂ ਜਾ ਜਿੱਥੇ ਉਧਰ ਦਵਾਣਾ ਖਰਬੂਜਾ ਬਹੁਤ ਹੁੰਦਾ ਬਹੁਤ ਹੁੰਦਾ ਤੇ ਉੱਥੋਂ ਉਹਦੇ ਗੱਡੀ ਭਰ ਲਿਆਉਣੇ ਆ ਇੱਥੇ ਲਿਆ ਕੇ ਤੇ ਵਧੀਆ ਇੱਥੇ ਸੇਲ ਹੋ ਜਾਂਦੀ ਵਿਕ ਜਾਂਦਾ ਹਣਾ ਜੀ ਖਰਾਬ ਹੋਣ ਵਾਲਾ ਤੇ ਚੀਜ਼ ਨਹੀਂ ਇਹ ਨਹੀਂ ਉਹ ਨਹੀਂ ਉਹਦੇ ਚ ਖਰਾਬ ਹੋਣ ਵਾਲਾ ਨਹੀਂ ਉਹ ਜਿਵੇਂ ਮੰਨ ਲਓ ਪਿਆ ਰਹਿੰਦਾ ਜਿਵੇਂ ਹੁਣ ਉਹਨੂੰ 5 ਦਿਨ ਟੱਪ ਗਏ ਜਾਂ 7 ਦਿਨ ਟੱਪ ਗਏ ਹਣਾ ਇਵੇਂ ਇਹਨਾਂ ਦਿਨ ਲੱਗਦੇ ਨਹੀਂ ਤੁਸੀਂ ਮੰਨ ਲਓ ਵੀ 4-5 ਦਿਨ ਉਹਨਾਂ ਨੂੰ ਲੱਗ ਗਏ ਉਹ 4-5 ਦਿਨਾਂ ਚ ਹੋਰ ਮਿਠਾਸ ਹੋ ਜਾਂਦਾ ਵਿੱਚ ਕਿਆ ਤਿਆਰ ਹੋਈ ਜਾਂਦਾ ਉਹ ਠੀਕ ਹੈ ਜੀ ਹਾਂਜੀ ਬਈ ਜੇ ਆਪਾਂ ਹੁਣ ਗੱਲ ਕਰੀਏ ਜਿਵੇਂ ਤੁਸੀਂ ਇੱਥੇ ਸਬਜ਼ੀਆਂ ਵੀ ਵੇਚ ਰਹੇ ਹੋ ਹਨਾ ਹਾਂਜੀ ਸ਼ਾਇਦ ਵੀ ਤੁਸੀਂ ਰੱਖਿਆ ਹੈਗਾ ਲੋਕ ਤੁਹਾਡੇ ਕੋਲੇ ਆਉਂਦੇ ਆ ਪੱਕੇ ਗਾਹਕ ਵੀ ਤੁਹਾਡੇ ਬਣੇ ਹੋਣਗੇ ਹਨਾ ਲੋਕਾਂ ਦਾ ਕੀ ਕਹਿਣਾ ਹੈਗਾ ਜਿਵੇਂ ਤੁਸੀਂ ਇਹ ਕੰਮ ਕਰ ਰਹੇ ਹੋ ਤੁਹਾਡੇ ਕੋਲੇ ਜ਼ਿਮੀਂਦਾਰ ਬੰਦੇ ਨੇ ਵੀ ਆਉਣਾ ਸ਼ਹਿਰ ਵਾਲੇ ਨੇ ਵੀ ਆਉਣਾ ਹਨਾ ਸਾਡੇ ਕੋਲੇ ਬੰਦੇ ਬਹੁਤ ਦੂਰੋਂ ਦੂਰੋਂ ਆਉਂਦੇ ਆ ਮੰਨ ਲਓ ਆਪਣੇ ਭਾਰਤ ਦੀ ਛੱਡੋ ਤੁਸੀਂ ਸਾਡੇ ਕੋਲੇ ਮਹਾਰਾਜ ਦੀ ਇਹੋ ਜੀ ਕਿਰਪਾ ਵੀ ਬਾਹਰੋਂ ਵੀ ਬੰਦੇ ਆਉਣ ਲੱਗ ਗਏ ਠੀਕ ਹੈ ਜੀ ਜਿਵੇਂ ਹੁਣ ਮੰਨ ਲਓ ਆਪਣੇ ਇੱਥੋਂ ਬਾਹਰ ਜਾ ਕੇ ਵਸੇ ਆ ਪ੍ਰਵਾਸੀ ਹੋਏ ਆਪਣੇ ਮੱਲਾ ਹਿੰਦੁਸਤਾਨ ਦੇ ਠੀਕ ਹੈ ਜਦੋਂ ਵੀ ਉਹ ਇੰਡੀਆ ਵਾਪਸ ਆਉਂਦੇ ਆ
ਉਹ ਇਕੱਠਾ ਕੋਈ 5 ਕਿਲੋ ਕੋਈ 10 ਕਿਲੋ ਕੋਈ ਕਈ ਕਿਤਾ ਇਹੋ ਜਿਹੇ ਵੀ ਆ ਬਾਲਟੀ ਬਾਲਟੀ ਸ਼ਾਇਦ ਦੀ ਇਕੱਠੀ ਲੈ ਜਾਂਦੇ ਹਾਂਜੀ ਤਾਂ ਸਾਡੇ ਕੋਲੇ ਜਿਹੜੇ ਆ ਮੰਨ ਲਓ ਐ ਨਹੀਂ ਕਹਿ ਸਕਦੇ ਵੀ ਸਾਡੇ ਕੋਲ ਦਿੱਲੀ ਤੱਕ ਦੇ ਹੀ ਆਉਂਦੇ ਆ ਜਾਂ ਚੰਡੀਗੜ੍ਹ ਤੱਕ ਦੇ ਹੀ ਆਉਂਦੇ ਆ ਜਾਂ ਇਕੱਲੇ ਪੰਜਾਬ ਦੇ ਜਾਂ ਪਿੰਡਾਂ ਦੇ ਆ ਸਾਡੇ ਨਾਲ ਲੋਕ ਬਹੁਤ ਦੂਰ ਦੂਰ ਤੱਕ ਦੇ ਜੁੜ ਗਏ ਜੀ ਹੁਣ ਤੱਕ 2004 ਤੋਂ ਲੈ ਕੇ ਅੱਜ ਤੱਕ ਦੀ ਗੱਲ ਕਰੀਏ ਤਾਂ ਮਹਾਰਾਜ ਦੀ ਬੜੀ ਕਿਰਪਾ ਬਹੁਤ ਜਿੰਨੇ ਵੀ ਬੰਦੇ ਜੁੜੇ ਹੀ ਜੁੜੇ ਆ ਅੱਜ ਤੱਕ ਟੁੱਟਿਆ ਕੋਈ ਨੀਗਾ ਤੇ ਸਬਜ਼ੀਆਂ ਦੀ ਗੱਲ ਕਰਦੇ ਹਾਂ ਤਾਂ ਸਬਜ਼ੀਆਂ ਜਿਹੜੀਆਂ ਸਾਡੀਆਂ ਅਸੀਂ ਖੁਦ ਦੀਆਂ ਆਪਦੀਆਂ ਪੈਦਾ ਕਰਦੇ ਹਾਂ ਹਾਂਜੀ ਠੀਕ ਆ ਤੇ ਬਿਨਾਂ ਰੇਹ ਸਪਰੇ ਤੋਂ ਮਤਲਬ ਰੇਹ ਤਾਂ ਪਾਉਂਦੇ ਹੀ ਨਹੀਂ ਘੱਟ ਸਪਰੇ ਜਦੋਂ ਕਿਤੇ ਜ਼ਿਆਦਾ ਕੀੜਾ ਕੂੜਾ ਹੋ ਜਾਂਦਾ ਤਾਂ ਸਪਰੇ ਤਾਂ ਕਿਤੇ ਕਰਨੀ ਪੈ ਸਕਦੀ ਹੈ ਬਾਕੀ ਰੇਹ ਰੂ ਵਾਲਾ ਕੋਈ ਚੱਕਰ ਨਹੀਂਗਾ ਰੂੜੀ ਦੀ ਰੇਹ ਤੋਂ ਸਾਰੀਆਂ ਸਬਜ਼ੀਆਂ ਤਿਆਰ ਕਰਦੇ ਹਾਂ ਤੇ ਉਹ ਮੁਕਸਰ ਬਠਿੰਡੇ ਦੇ ਆਮ ਬੰਦੇ ਸਪੈਸ਼ਲ ਸਬਜ਼ੀ ਲੈਣ ਆਉਂਦੇ ਜਿਹੜੇ ਤਿੰਨਾਂ ਤਿੰਨਾਂ ਚਾਰ ਚਾਰ ਸਬਜ਼ੀ ਦਾ ਕੰਮ ਆ ਇਹ ਵੀ ਤੁਹਾਡਾ ਪਰਿਵਾਰਕ ਹੈਗਾ ਕੰਮ ਹੈ ਨਾ ਸਾਡਾ ਪਿਛੋਕੜ ਕੰਮ ਹੈ ਇਹ ਸਾਡੇ ਛੋਟੇ ਹੁੰਦਿਆਂ ਤੋਂ ਸਾਡੇ ਬਾਪੂ ਹੀ ਕਰਦੇ ਸੀ ਹਾਂਜੀ ਇਹ ਪਹਿਲਾਂ ਦਾ ਸਾਡਾ ਪੁਰਾਣਾ ਕੰਮ ਹੈ ਸਬਜ਼ੀ ਜਿਵੇਂ ਤੁਹਾਡੇ ਪਿੰਡ ਦੇ ਬੰਦੇ ਆਪਣੇ ਬਠਿੰਡੇ ਉਧਰ ਮਰੂਦਾਂ ਦਾ ਹੁਣ ਕੰਮ ਕਰੀ ਜਾਂਦੇ ਹਨਾ ਹਾਂਜੀ ਹਾਂਜੀ ਬਹੁਤ ਮਿਹਨਤੀ ਹੈਗੇ ਇਸ ਪਿੰਡ ਦੇ ਜਿੰਨੇ ਆਪਾਂ ਗੱਲ ਕਰੀਏ ਕਿਸਾਨ ਹੈਗੇ ਜੇ ਸਾਡੇ ਪਿੰਡ ਦੇ ਮਿਹਨਤ ਦੀ ਗੱਲ ਕਰੋ ਨਾ ਤੁਸੀਂ ਤਾਂ ਸਾਡੇ ਪਿੰਡ ਦੀ ਧਰਤੀ ਇਹੋ ਜੀ ਆ ਇਹ ਬੰਦੇ ਨੇ ਹੀਰੇ ਪੈਦਾ ਕੀਤੇ ਆ ਹਾਂਜੀ ਜਿਵੇਂ ਹੁਣ ਤੁਸੀਂ ਲਾ ਲਓ ਵੀ ਪਹਿਲਾਂ ਸਾਡੇ ਪੁਰਾਣੇ ਸਮਿਆਂ 'ਚ ਕਬੱਡੀ ਖਿਡਾਰੀ ਹੁੰਦੇ ਸੀ ਨੇਕੀ ਹੋਰੀ ਹੋ ਗਏ ਜਾਂ ਜਨਕ ਰਾਜ ਪੰਡਿਤ ਹੋ ਰਹੀ ਸੀ ਤਗੜੇ ਤਗੜੇ ਖਿਡਾਰੀ ਉਦੋਂ ਸੀ ਉਹਨਾਂ ਟਾਈਮਾਂ 'ਚ ਪੁਰਾਣੇ ਟਾਈਮਾਂ 'ਚ ਹਾਂਜੀ ਤੇ ਜੇ ਅੱਜ ਦੀ ਗੱਲ ਕਰੋ ਤਾਂ ਵਰਲਡ ਕੱਪ ਦੇ ਖਿਡਾਰੀ ਇੱਥੇ ਆ ਮੰਨ ਲਓ ਸੰਦੀਪ ਹੋ ਗਿਆ ਘੋੜਾ ਹੋ ਗਿਆ ਕਾਲੇ ਹੋਰੀ ਹੋ ਗਏ ਮੰਨ ਲਓ ਰੁਪਿੰਦਰ ਹੋਰੀ ਹੋ ਗਏ ਹਨਾ ਮਤਲਬ ਇਸ ਧਰਤੀ ਨੇ ਹੀਰੇ ਪੈਦਾ ਕੀਤੇ ਆ ਸਾਡੇ ਪਿੰਡ ਦੀ ਕੁੜੀ ਹੈ ਮੰਨ ਲਓ ਏਸ਼ੀਆ ਕੱਪ ਜਿੱਤ ਕੇ ਆਈ ਆ ਰਾਜ ਰਾਣੀ ਹੈ ਉਹਦਾ ਨਾਂ ਹਾਂਜੀ ਠੀਕ ਹੈ ਇੱਕ ਫਰਜਿੰਦਰ ਬਰਾੜ ਦਾ ਮੁੰਡਾ ਮਤਲਬ ਉਹ ਤੇਰੇ ਬਾਸਕਟਬਾਲ ਦਾ ਹੈਗਾ ਇੰਟਰਨੈਸ਼ਨਲ ਖਿਡਾਰੀ ਹੈ ਅੱਛਾ ਜੀ ਹਾਂ ਇਹ ਸਾਡੇ ਪਿੰਡ ਚੋਂ ਇਹ ਧਰਤੀ ਇਹੋ ਜਿਹੀ ਨੇ ਮਤਲਬ ਇਹ ਮਿਹਨਤੀ ਧਰਤੀ ਹੈ ਕੇਂਦਰ ਹੈ ਇੱਥੋਂ ਦਾ ਪਾਣੀ ਮਿਹਨਤੀ ਹੈ ਵੀ ਮਨ ਇਹੀ ਮੰਨਦੇ ਅਸੀਂ ਤਾਂ ਵੀ ਇੱਥੋਂ ਹੀਰੇ ਪੈਦਾ ਹੁੰਦੇ ਆ ਜੀ ਬਾਈ ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਤੁਹਾਡੇ ਕੋਲੇ ਸ਼ਾਇਦ ਹੈਗਾ ਕਿਹੜੀ ਕਿਹੜੀ ਵੈਰਾਈਟੀ ਦਾ ਹੈਗਾ ਤੇ ਕੀ ਰੇਟ ਇੱਥੋਂ ਸੇਲ ਕਰ ਰਹੇ ਹੋ ਜੇ ਕਿਸੇ ਨੇ ਲੈਣਾ ਹਨਾ ਆਪਦਾ ਐਡਰੈਸ ਦੱਸਿਓ ਵੀ ਕਿੱਥੇ ਜੇ ਤੁਸੀਂ ਬੈਠਦੇ ਸ਼ਾਇਦ ਜਿਹੜਾ ਹੈਗਾ ਸਾਡਾ ਸਾਡੇ ਕੋਲੇ ਮਤਲਬ ਸਾਰੀਆਂ ਵੈਰਾਈਟੀਆਂ ਹੀ ਹੁੰਦੀਆਂ ਸ਼ਾਇਦ ਦੀਆਂ ਹਾਂਜੀ ਜਿਵੇਂ ਬੇਰੀ ਵਾਲਾ ਹੋ ਗਿਆ ਹਾਂਜੀ ਠੀਕ ਹੈ ਸਰੋਂ ਦਾ ਹੋ ਗਿਆ ਹਾਂਜੀ ਸਫੈਦਾ ਹੋ ਗਿਆ ਟਾਲੀ ਜਾਂ ਨਿੰਮ ਦੇ ਫੁੱਲਾਂ ਦਾ ਟੋਟਲ ਸ਼ਾਇਦ ਸਾਡੇ ਕੋਲੇ ਹੁੰਦਾ ਤੇ ਅਸੀਂ ਰੇਟ 'ਚ ਕੋਈ ਫਰਕ ਨਹੀਂ ਰੱਖਦੇ ਓਕੇ ਸੇਮ ਰੇਟ ਹੀ ਹੁੰਦੇ ਸਾਰੇ ਸੇਮ ਰੇਟ ਆ ਸਾਰੇ ਸ਼ਾਇਦ ਦਾ ਅਸੀਂ 500 ਰੁਪਏ ਕਿਲੋ ਅੱਧਾ ਕਿਲੋ 250 ਦਾ ਪਾਈ ਆ 150 ਦਾ ਇਹ ਨਹੀਂ ਵੀ ਸਟਾਲ ਤੇ ਸਾਡਾ ਇਹ ਰੇਟ ਆ ਮੇਲਿਆਂ ਤੇ ਵੀ ਇਹੀ ਜਿੱਥੇ ਕਿਤੇ ਅਸੀਂ ਸਾਰੇ ਦਾ ਇੱਕੋ ਹੀ ਰੇਟ ਤੇ ਸ਼ਾਇਦ ਦੀਆਂ ਕੁਆਲਟੀਆਂ ਲੱਗ ਤੇ ਸਾਡਾ ਚੈਲੰਜ ਇਹ ਰੱਖਿਆ ਹੁੰਦਾ ਕਿ ਭਾਈ ਤੁਸੀਂ ਸਾਡੇ ਤੋਂ ਸ਼ਾਇਦ ਲੈ ਜਾਓ ਇਹਨੂੰ ਭਾਵੇਂ ਤਾਂ ਤੁਸੀਂ ਕਿਸੇ ਦੇਸੀ ਤਰੀਕੇ ਨਾਲ ਤੇ ਭਾਵੇਂ ਕਿਸੇ ਲੈਬੋਰਟਰੀ ਤੋਂ ਟੈਸਟ ਕਰਕੇ ਇਹ ਸਿੱਧ ਕਰ ਲਓ ਵੀ ਸ਼ਾਇਦ ਸਾਡਾ 98% ਪਿਓਰ ਆ 2% ਅਸੀਂ ਕੁਸਰ ਲਾਇਆ ਇਹਦੇ ਚ ਅਸੀਂ ਆਨੇ ਵੀ ਸਾਡੇ ਤੋਂ 10 ਗੁਣਾ ਪੈਸੇ ਲਏ ਜਿਵੇਂ ਕੁਦਰਤੀ ਸ਼ਾਇਦ ਹੈਗਾ ਜਿਵੇਂ ਕੁਦਰਤੀ ਹੈਗਾ ਬਸ ਉਵੇਂ ਵੇਚਦੇ ਆ ਜੀ ਜਿਵੇਂ ਹੁਣ ਤੁਸੀਂ ਗੱਲ ਕਰੀ ਟੈਸਟ ਕਰਵਾਉਣ ਦੀ ਬਈ ਕਈ ਕੰਪਨੀਆਂ ਹਨਾ ਜਿਵੇਂ ਵੱਡੀਆਂ ਵੱਡੀਆਂ ਮਲਟੀਨੈਸ਼ਨਲ ਕੰਪਨੀਆਂ ਜਾਂ ਆਪਣੇ ਇੰਡੀਆ ਦੀਆਂ ਗੱਲਾਂ ਕਰੀਏ ਤੇ ਕਿਸਾਨਾਂ ਤੋਂ ਸ਼ਾਇਦ ਚੱਕ ਲੈਂਦੇ ਆ ਜਿਨ੍ਹਾਂ ਦਾ ਮੈਡੀਕਲਾਂ ਤੇ ਵਿਕਦਾ ਜਾਂ ਦੁਕਾਨਾਂ ਤੇ ਵਿਕਦਾ ਹਨਾ ਲੋਕ ਕਈ ਹੈਗੇ ਆ ਪਸੰਦ ਵੀ ਕਰਦੇ ਆ ਵੀ ਇਸ ਤਾਂ ਫਲਾਨੇ ਬ੍ਰਾਂਡ ਦਾ ਹੀ ਲੈਣਾ ਸ਼ਾਇਦ ਉਹ ਸ਼ਾਇਦ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਕਿਵੇਂ ਹੁੰਦਾ ਦੇਖੋ ਜਦੋਂ ਤੱਕ ਤਾਂ ਹੁੰਦਾ ਕੋਈ ਵੀ ਫਸਲ ਹੁੰਦੀ ਆ ਸਾਡੇ ਕਿਸਾਨਾਂ ਕੋਲੇ ਹੁੰਦੀ ਆ ਹਾਂਜੀ ਮਤਲਬ ਤੁਸੀਂ ਕੋਈ ਵੀ ਚੀਜ਼ ਲਾ ਲਓ ਹੁਣ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਵੀ ਅਸੀਂ ਕਣਕ ਬੀਜੀ ਕਣਕ ਦਾ ਆਟਾ ਬਣਾਇਆ ਹਾਂਜੀ ਤੇ ਉਹਦੇ 'ਚ ਕਹਿੰਦੇ ਵੀ 7% ਚੌਲ ਆ ਜਿਹੜੇ ਹੋ ਸਕਦੇ ਆ ਹਾਂਜੀ ਅੱਛਾ ਤੁਸੀਂ ਇਹ ਦੇਖੋ ਵੀ ਕਣਕ ਸਰਦੀ ਦੀ ਫਸਲ ਹੈ ਹਾਂਜੀ ਚੌਲ ਗਰਮੀ ਦੀ ਫਸਲ ਹੈ ਤੇ ਉਹ ਕਿਵੇਂ ਐਡ ਹੋ ਗਏ ਵਿੱਚ ਸਹੀ ਆ ਜਿੰਨਾ ਚਿਰ ਕੋਈ ਵੀ ਜਿਹੜੀ ਹੈਗੀ ਆ ਨਾ ਫਸਲ ਆ ਜਾਂ ਜਿਨਸ ਹੈ ਇਹ ਕਿਸਾਨ ਦੇ ਹੱਥ 'ਚ ਆ ਉਹਨਾਂ ਚਿਰ ਇਹਦੇ 'ਚ ਕੋਈ ਅਡਲਟਰੇਸ਼ਨ ਨਹੀਂ ਆ ਉਹਨਾਂ ਚਿਰ ਸ਼ੁੱਧ ਹੈਗੀ ਉਹਨਾਂ ਚਿਰ ਉਹ ਸ਼ੁੱਧ ਹੀ ਹੈ ਜਦੋਂ ਇਹ ਕੰਪਨੀਆਂ ਦੇ ਹੱਥ 'ਚ ਜਾ ਵੜਦੀ ਹੈ ਫਿਰ ਉਹਦੇ ਮਾਪਦੰਡ ਬਣ ਜਾਂਦੇ ਜੀ ਇਹਦੇ 'ਚ C4 ਦੀ ਮਾਤਰਾ ਕਿੰਨੀ ਹੈ ਜੀ ਇਹਦੇ 'ਚ ਇੱਥੋਂ ਤੱਕ ਤਾਂ ਸਿਰਪ ਹੋ ਸਕਦਾ ਮਤਲਬ ਉਹ ਚੀਜ਼ਾਂ ਆਪਣੇ ਕੋਲੇ ਅਵੇਲੇਬਲ ਨਹੀਂ ਹੁੰਦੀਆਂ ਲੋਕ ਸ਼ਹਿਦ 'ਚ ਇਹੀ ਮੰਨਦੇ ਅੱਜ ਤੱਕ ਵੀ ਸ਼ਹਿਦ ਦੇ ਵਿੱਚ ਖੰਡ ਪੈਂਦੀ ਹੈ ਹਾਂਜੀ ਪਰ ਸ਼ਹਿਦ ਦੇ ਵਿੱਚ ਖੰਡ ਨਹੀਂ ਪੈਂਦੀ ਤੁਸੀਂ ਖੰਡ ਨੂੰ ਘੋਲ ਲਓ ਉਹਨੂੰ ਰੱਖੋ ਘਰੇ ਰੱਖ ਲਓ ਕਿੰਨਾ ਚਿਰ ਮਤਲਬ ਉਬਾਲ ਕੇ ਰੱਖ ਲਓ ਉਹ 15 ਕੁ ਦਿਨਾਂ ਬਾਅਦ ਉਹਦੇ 'ਚ ਜਾਲਾ ਪੈ ਜੂ ਉਹ ਕਾਲੀ ਹੋ ਜੂ ਇਹ ਖਰਾਬ ਹੋ ਜੂ ਇਹ 'ਚ ਮੁਸ਼ਕ ਆਉਣ ਲੱਗ ਜੂ ਗੰਦਾ ਮੁਸ਼ਕ ਮਾਰੂਗਾ ਹਾਂਜੀ ਠੀਕ ਹੈ ਤੇ ਜਿਹੜਾ ਸ਼ਹਿਦ ਦੇ ਵਿੱਚ ਖੰਡ ਲਾਉਂਦੇ ਫਿਰ ਉਹਦੇ 'ਚ ਮੁਸ਼ਕ ਕਿਉਂ ਨਹੀਂ ਆਉਂਦਾ ਉਹ ਖੰਡ ਲਾਉਂਦੇ ਹੀ ਨਹੀਂ ਆਪਣੇ ਜਾਣਕਾਰੀ ਨਹੀਂ ਲੋਕਾਂ ਨੂੰ ਚਲੋ ਤੁਸੀਂ ਗੱਲ ਛੇੜ ਲਈ ਮੈਂ ਤੁਹਾਨੂੰ ਦੱਸਦਾ ਵੀ ਬਾਹਰੋਂ ਜਿਵੇਂ ਸਿਰਪ ਐਕਸਪੋਰਟ ਹੁੰਦੇ ਆ ਹਾਂਜੀ ਜਿਹੜੇ ਮਤਲਬ ਖਾਣਯੋਗ ਨਹੀਂ ਹੁੰਦੇ ਇਹ ਜਿਹੜੇ ਕੰਪਨੀਆਂ ਇੱਧਰ ਲਿਆਉਂਦੀਆਂ ਆਪਣੇ ਇੰਡੀਆ ਦੇ ਵਿੱਚ ਉਹਨਾਂ ਨੂੰ ਸ਼ਹਿਦ ਦੇ ਵਿੱਚ ਐਡ ਕਰ ਕਰਕੇ ਵੇਚਦੀਆਂ ਸਿਰਫ ਸ਼ਹਿਦ ਫਲੇਵਰ ਵਾਸਤੇ ਪਾਇਆ ਜਾਂਦਾ ਕਿੰਨੇ ਵਾਰੀ ਤਾਂ ਫੜੇ ਗਏ ਵੀ ਮੰਨ ਲਓ
ब्रांड पिछे भज पे कल्चर ही नहीं ब्रांड पहली गल बिलकुल जिहड़ा साडा पंजाब है ब्रांड वाला पासा ही नहीं सी असीं तां देसी बंदे आ वधिया साडा शुद्ध खाण पीण सी ब्रांड बना लिया ठीक है ना जी ब्रांड हो गया पार्टी जीन नूं ही ब्रांड बनाई बैठे दसो दोस्तो तुसीं बाई दीआं गल्लां बातां सुणीआं हैगीआं हना जिहड़े बंदे इस किते दे नाल जुड़े होंदे आ चाहे शहद का काम हो गया सब्जियां का काम हो गया उन्होंने सारा कुछ पता हुंदा उन्होंने हर तरह के लोगों को मिलना मेलों पर जाना इत्थे जिवें बाई ने अपना आउटलैट बनाई हैगी इत्थे भी लोग आउंदे आ सारे तरह के लोगों की जिहड़ी किवें दी सोच आ की लोग शहद के बारे की सोचते हैं है ना तो बाई यार कहिंदे बहुत तजर्बे हैगे ने 2004 तो इस काम दे नाल जुड़े हुए ने सो एक बई होर गल बात हैगी भी जिहड़े पिंडां दे विच हुण आउंदे आ मोटरसाइकलां ते आ थोड़े दिनां नूं जां आपां गल करीए महीने वीह दिनां नूं आउणगे हैना शायद लै के बाल्टियां जो छत्ते पाई फिरदे हुंदे उहनां बारे दस्सो वी किवें हुंदा काम देखो बई जी किसी भी बंदे नूं जां किसी दे काम नूं पहली गल तां माड़ा कहिण नूं मन नहीं करदा देखो वी आपां नहीं कहिंदे वी किसी दा काम माड़ा उह तां इह हो जांदा वी घुमिहारी आपदा भांडा ही सलाउंदी आ ठीक आ हर इक ने आपके बच्चे पालने आपके तौर तरीके ना कम करना आपां तां सिर्फ आपकी गरंटी दे सकते हैं आपकी तसली दे सकते हैं दूजी गल भी तुसी कदे भी शहद वर्गी चीज खरीदनी है तो मैं नहीं कहिंदा भी तुसी मेरे तो खरीदो भी दुध आओ तो मेरे तो शहद लैके जाओ मैं ये कहना भी जिहड़ा थोड़े नेड़े दा मधुमक्खी फार्मर है शहद दीआं मक्खियां पालदा है थोनू पता भी मतलब उहदे कोले शहद वधिया मिल जूगा उसे तो ही शहद खरीदो बाकी आह चालू शायद कई थाई फड़िया गया तो कृपा करके मैं तो कहूंगा भी ये तो बचो परहेज ही किया जाए हाँ जो थोड़े नेड़े दा थोड़े पिंडा दा कोई फार्मर है मधुमक्खी पालक है जो वधिया काम करदा शायद लै लो तुसीं तो खरीदो है ना मैं तो यह भी कहूंगा भी तुसीं ब्रांडा दे पिछे भी ना भजो जो साडा कल्चर देसी है साडा सभ्याचार देसी है साडी खुराक करके साडी पहचान सी तो फिर असीं देसी खाईए क्यों ब्रांडा पिछे भजिए बिलकुल एक बई जिमें गल मशहूर है शहद बारे भी जिमें जिमें पुराना हो जाता जरूर है बई जी है देखो भी अपने की हो गया कि हूँ एक नवी धारणा चल पी भी शहद 18 महीनों बाद एक्सपायर होंगे 18 महीनों बाद डिस्ट्रॉय कर दो अच्छा मैं इस गल के नाल बिल्कुल भी सहमत नहीं हाँ हाँ जी बिल्कुल उका ही सहमत नहीं है भी शहद पुराना हो गया वह एक्सपायर हो गया डिस्ट्रॉय करो तो वो की है योजा छड्डो हुण साइबेरिया दे विच इन्हां ने रिसर्च कीती है 3000 साल पुराना शायद पाया ते उह जम्मिया होया सी क्रिस्टलाइज शायद सी हांजी ते उह 3000 साल बाद भी जदों उहदे ते रिसर्च हुई ते उह खाण योग पाया गया 18 महीने वाला मेथड कोई मैनूं समझावे वी 18 महीने बाद किवें एक्सपायर होंदा फिर भाई जिवें कंपनी वाला होंदा उहदे कारण मैं तुहानूं दसदा की आ भी तुसीं शायद खरीद लिया मान लो शायद लै लिया तुसीं 400 जां 500 रुपए किलो हांजी ते कंपनियां नूं इह हुंदा वी इह किते अलमारी च ना सांभ के रखी रखण वी जदों किते फेर दिक्कत आवे उदों सांभ लैण इहनूं खा लो जी इहनूं छेती छेती नबेड़न ते साडे तों होर लै के जाण मेरे हिसाब नाल तां इही परपज हो सकदा वी छेती छेती वरतन इहनां नूं ते साडा होर शायद विके कल्चर होया है ना बाहर जान दा ते अपने लोग कह रहे भी पंजाब च यार काम है नहीं गा तुहाडे वर्गे मेहनती बंदे इत्थे किन्ने किन्ने काम चलाई जांदे आ ते आखिर दे विच तुसीं इहदे बारे अपने विचार दिओ भी कि वाकई पंजाब च काम है नहीं जां करना नहीं चाहुंदे मैं थोनू आपदे बारे दसदा बई मैं ना आपदा जिहड़ा कैरियर सी इह साइकल तो शुरू कीता अच्छा जी मेरे कोले सिर्फ साइकल सी ना कोई मोटरसाइकल ना गड्डी ना कुछ नहीं सी हां जी इवन यार साडे कमरे भी नहीं पूरे सी अच्छा वे घर दे सारे परिवार कोले इक इक कमरा ही होवे हां जी ठीक है तां अज परमात्मा दी इहो जी रहमत होई आ भी पट्ठे बीजन जोगी जमीन भी है सड़क दे उत्ते अड्डा लाउण नूं जगह भी है हां जी गड्डी भी आपदी है ठीक है ते घर बार भी सोहना है
टाइम भी वधिया पास हो जांदा। बाकी जे गल करो तुसी वी बाहर दे रुझान दी तां मेरे हिसाब नाल तुसी हिंदुस्तान दे विच रह के भी इत्थे आपदे पंजाब दे विच रह के भी वधिया काम कर सकदे हो, मेहनत ही उत्थे करदे हो, जो ओनी मेहनत इत्थे करो तां इत्थे भी यार परमात्मा रंग लाऊगा बिलकुल ठीक है। ते बाकी जे हुण गल करिए मेरा चाचा बी एंड आर दे विच बेलदार सी ओह हुण मेट है ते मेरा मसेर है को पंजाब पुलिस च उदों मतलब कांस्टेबल भर्ती होया सी हुण थानेदार है। एक मेरा मसेर सी फौजी फौज दे विचों सूबेदार टा ते जे इन्हां तिन्नां चारां दी साड्या दी मतलब इनकम दा तुसीं करोगे ना ते लगभग बराबर जी है, बराबर कोई 19-21 अपना वध जाऊगा उन्हां नूं ते पिछे नहीं रहिंदा। वी जे कोई बंदा कवे वी यार आह बंदा एक पासे उन्हां नूं बिठा लो, साडा तां हुण परिवार है, सानूं तां पता है वी तू किन्ने पैसे कमाए, मैं किन्ने कमाए जां मेरे चाचे ने किन्ने कमाए है ना, हां जी हां जी, तां आपदे घर च तां पता हुंदा है ਤਾਂ ਆਪਾਂ ਉਹਨਾਂ ਨਾਲੋਂ ਪਲੱਸ ਆ। ਮੈਂ ਹੁਣ ਇਹ ਕਹਿੰਦਾ ਨਹੀਂ ਮੇਰੇ ਤੋਂ ਵੱਡੇ ਹੋ ਸਾਰੇ, ਮੈਂ ਮੇਰੇ ਮੂੰਹੋਂ ਸੋਹਣੀ ਨਹੀਂ ਲੱਗਦੀ ਗੱਲ, ਥੋੜੀ ਡੇਲੀ ਦੀ ਹੱਕ ਦੀ ਕਮਾਈ ਹੈ ਨਾ ਇਹ ਗੱਲ, ਕਿ ਹੱਥੀ ਮਿਹਨਤ ਕਰਦੇ ਹੋ, ਹੱਥੀ ਮਿਹਨਤ ਕਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਿਲਕੁਲ ਬੈਠਦੇ ਹੋ ਤੇ ਬੈਠਣਾ ਹੀ ਆ ਆਪਦੇ ਖੇਤ 'ਚ ਬੈਠੇ ਆ, ਸਵੇਰ ਆਈ ਦਾ ਸ਼ਾਮ ਨੂੰ ਪੱਠੇ ਵੱਢ ਕੇ ਦਿਨੇ ਸਬਜ਼ੀ ਤੋੜੋ ਵਿੱਚੋਂ ਆਪਦੀ ਤੇ ਸ਼ਾਮ ਨੂੰ ਪੱਠੇ ਵੱਢੋ ਤੇ ਘਰੇ ਜਾਓ। ਬਹੁਤ ਵਧੀਆ ਹਾਂਜੀ ਦੋਸਤੋ, ਤੁਸੀਂ ਗੱਲਾਂ ਬਾਤਾਂ ਸੁਣੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਗੱਲਬਾਤ ਕਿਵੇਂ ਦੀ ਲੱਗੀ ਤੇ ਜੇਕਰ ਤੁਹਾਡੇ ਵੀ ਨੇੜੇ ਕੋਈ ਇਹੋ ਜਿਹਾ ਮਿਹਨਤੀ ਕਿਸਾਨ ਹੈਗਾ ਜਾਂ ਕੋਈ ਵੱਖਰਾ ਕੰਮ ਕਰਦਾ ਹੈਗਾ ਖੇਤੀ ਦੇ ਨਾਲ ਜਾਂ ਖੇਤੀ ਦੇ ਵਿੱਚ ਵੀ ਕਾਮਯਾਬੀ ਹਾਸਲ ਕੀਤੀ ਆ ਤਾਂ ਸਾਨੂੰ ਉਸ ਕਿਸਾਨ ਬਾਰੇ ਜ਼ਰੂਰ ਦੱਸਿਓ, ਅਸੀਂ ਉਸ ਦੀ ਮੁਲਾਕਾਤ ਕਰਾਂਗੇ ਅਤੇ ਤੁਹਾਡੇ ਰੂਬਰੂ ਉਸ ਮਿਹਨਤੀ ਬੰਦੇ ਨੂੰ ਕਰਾਂਗੇ। ਇਹ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਬਾਈ ਜੀ, ਧੰਨਵਾਦ। ਵੀਡੀਓ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ।